वाहिगुरु जी की फतेह। हलका अजनाला दे नगर कौंसल रमदास तो साडे प्रधान नव नियुक्त प्रधान गुरपाल सिंह जी सिंधी नौजवान आगू जिन्हां ने हुणे हुणे अहुदा संभालिया आ। सिंधी साहब फतेह अर्ज करदे आ जी, वाहिगुरु जी का खालसा वाहिगुरु जी की फतेह। खालसा वाहिगुरु जी की फतेह। खालसा न्यूज़ वालों आप जी नूं बहुत बहुत वधाई दिंदा कि तुसी इस नगर कौंसल दे प्रधान बने हो, नौजवान आगू जी। तो अज प्रधान बन के तुसी जिहड़ा अहुदा संभालिया आ, कुछ गल्लां आप जी नाल अज सांझियां करना चाहुंदा आ इस नगर नूं लैके, जिन्हां दे जिहड़ी आ बड़े लंबे समय तों आ रही आ कि इत्थों दा जिहड़ा लाइटां दी समस्या, लाइट सिस्टम जिहड़ा आ उहदे संबंध नूं तुसी की कहना चाहोगे, आपां किस तरह उहनूं ठीक। पूरा साहब तुहाडा धन्नवाद, तुसी आए हो साडे कोल। अजे मैनूं बैठे नूं 20-25 दिन ही होए आ, ते मैं प्रोपर अपने सारे जिहड़े आ अफसर साहिबान उन्हां दा अजे मैं दफ्तर नूं देखदा पिया वां। दूजी गल, लाइटां दी जिहड़ी इत्थे मुश्किलां सी, मैं अज एक दो तीन वार्ड ये डोर टू डोर की आ, मैं पॉइंट नोट करता पिया वा, तो बहुत जल्द लाइटां दी जिहड़ी घाट है पूरी कर लगा वा। दूसरी समस्या जिहड़ी होर एक आ रही आ कि इत्थे सफाई की समस्या बहुत ज़्यादा आ, कि लोग कहते हैं कि ढेर जिहड़े आ सफाई दे जिहड़े गंदगी दे लगे आ, ते अज दा जिहड़ा आने वाले समय से बीमारी फैलन के चांसिस बड़े ने, उन्हां बारे तुसीं की कहना चाहते हो कि वह कोई ठेकेदार नहीं है कि किस तरह है जी? इत्थे लोगों नाल सहमत हैं बिल्कुल जी। अज ही असी सफाई कर्मचारियों दियां वार्ड वाइज ते गली तो गली महल्ले वाइज ड्यूटियां बनतियां वा, हर एक महल्ले नूं दो दो जाने एक रेहड़ी उन्हां नूं सारा मुहैया करवा के, मैं सवेर दा यही मीटिंग करता पिया वा भी डेंगू दा खतरा वा, सफाई चाहीदी आ सानूं नाल ही, उहदे करके अज मैं ड्यूटियां लातियां हर वार्ड दे विच, ते जिहड़े आ दो दो जाने सवेर तों अपना काम करनगे। जिहड़ी सफाई दी प्रॉब्लम है इह अज हल हो गई आ साडी। इस गल दा धन्नवाद कि तुसीं सफाई दा जिहड़ा आ उह हल कराओगे। उहदे नाल ही एक इस नगर कौंसल रमदास दे विच तीन बस स्टैंड जिहड़े आ उह आउंदे आ जी। उह तीन बस स्टैंड एक पुलिस स्टेशन वाला पासा आ, एक मेन शहर वाला ते एक तलाब वाला आ। उत्थे लोकां नूं बहिण दी समस्या बड़ी आउंदी आ, उहनां दे बहिण दा कोई प्रबंध नहीं हैगा, तो उहदे लई तुसीं की कहणा? बैन दा जिहड़ा साडा पुलिस स्टेशन वाला बस स्टैंड बणिया जरूर आ, पर उहदे वल अजे तक किसी का ध्यान ही नहीं सी हैगा। मैं अज ही अजे अपने इहदे विच कर्मचारियों के ध्यान दे विच लिया के उहदी मैं सफाई करवा के उत्थे डैक्स वगैरह अरेंज करन लगा वा। दूजा आ जांदा वा तलाब वाला चौंक जिहड़ा मेन साडा हैगा, जिते सारी पब्लिक आन के पिंडां तों वी उत्थे स्टैंड करदी, बैन नूं कोई प्रबंध नहीं आ। उह बहुत जल्दी उत्थे मैं डैक्सां दा ते हो सकिया ते मैं शैड दा प्रबंध करवा रहा वा। ਇਹਦਾ ਬੱਸ ਸਟੈਂਡ ਆ ਜਿਹੜਾ ਸਰਦਾਰ ਗੁਰਪਾਲ ਸਿੰਘ ਜੀ, ਉਸ ਬੱਸ ਸਟੈਂਡ ਦੀ ਹਾਲਤ ਬੜੀ ਖਸਤਾ ਬਣੀ ਆ। ਮੈਂ ਅੱਜ ਹੀ ਵਿਜ਼ਿਟ ਕੀਤੀ ਉੱਥੇ ਜੀ, ਬੱਸ ਸਟੈਂਡ 'ਤੇ ਸਵੇਰੇ ਮੋਰਨਿੰਗ ਟਾਈਮ, ਅਤੇ ਉਹਦੇ ਮੈਂ ਜਿੰਨੀ ਰਿਪੇਅਰ ਆ, ਜੋ ਟੁੱਟ ਭੱਜ ਆ ਜਾਂ ਬਾਥਰੂਮ ਦੀ ਪ੍ਰੋਬਲਮ ਆ ਜਾਂ ਪੱਖਿਆਂ ਦੀ ਆ, ਅਤੇ ਉਹ ਬਹੁਤ ਜਲਦੀ ਹੁਣ ਮੈਂ ਪੂਰੀ ਕਰਵਾ ਰਿਹਾ ਵਾਂ। ਉਹਦੇ ਵਿੱਚ ਸਮੱਸਿਆ ਸਾਨੂੰ ਆਉਣ ਦਾ ਕਾਰਨ ਕੀ ਵੀ ਜਿਸ ਕੋਲ ਵੀ ਉਹ ਟੈਂਡਰ ਸੀ ਉੱਥੋਂ ਦਾ, ਉਹ COVID-19 ਕਰਕੇ ਉਹਦੀ ਆਮਦਨ ਪੂਰੀ ਨਹੀਂ ਟੈਂਡਰ ਹੋ ਸਕਿਆ ਅਤੇ ਉਹ ਛੱਡ ਕੇ ਵਿੱਚੋਂ ਚਲਾ ਗਿਆ, ਅਤੇ ਇਸ ਕਰਕੇ ਉਸ ਤੋਂ ਬਾਅਦ ਪ੍ਰਸ਼ਾਸਕ ਲੱਗ ਗਿਆ। ਸਾਡਾ ਵੀ ਧਿਆਨ, ਮੰਨ ਲਓ ਪੁਰਾਣੀ ਕਮੇਟੀ ਦਾ ਕੰਮ ਹੀ ਵੀ ਉਹਨੂੰ ਧਿਆਨ 'ਚ ਲਿਆਉਂਦੇ ਕਰਦੇ, ਉਹ ਨਹੀਂ ਵੇਖਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਮੰਨ ਲਓ ਕੰਪਲੀਟ ਹੋ ਜਾਏਗਾ। ਕੋਵਿਡ ਦਾ ਬਹੁਤ ਜ਼ਿਆਦਾ ਜ਼ੋਰ ਆ, ਕੋਵਿਡ ਨੂੰ ਲੈ ਕੇ ਲੋਕ ਬੜੇ ਪਰੇਸ਼ਾਨ ਨੇ, ਅੰਦਰ ਘਰਾਂ ਦੇ ਵਿੱਚ ਬੈਠੇ ਹੋਏ ਨੇ। ਲੋਕਾਂ ਦਾ ਇੱਕ ਇਹ ਵੀ ਗੱਲ ਕਹਿਣੀ ਆ ਕਿ ਨਗਰ ਕੌਂਸਲ ਜਿਹੜੀ ਆ ਰਮਦਾਸ, ਇਹਨੂੰ ਪੂਰੇ ਰਮਦਾਸ ਸ਼ਹਿਰ ਨੂੰ ਸੈਨੀਟਾਈਜ਼ ਕਰਨਾ ਚਾਹੀਦਾ। ਕਿ ਨਗਰ ਕੌਂਸਲ ਨੇ ਕੋਈ ਇਸ ਗੱਲ ਦਾ ਕੰਮ ਸ਼ੁਰੂ ਕੀਤਾ ਆ ਕਿ ਉਹਨੂੰ ਸ਼ਹਿਰ ਨੂੰ, ਸ਼ਹਿਰ ਵਾਸੀਆਂ ਨੂੰ ਜਿਹੜਾ ਆ ਕੋਵਿਡ ਤੋਂ ਬਚਾਉਣ ਲਈ ਉਹਦਾ ਸੈਨੀਟਾਈਜ਼? ਆਪਾਂ ਇਹ ਆਪਣੇ ਰਮਦਾਸ ਕਸਬੇ ਨੂੰ ਜਿਹੜਾ ਵਾ ਸੈਨੀਟਾਈਜ਼ਰ, ਉਹ 'ਤੇ ਆਪਾਂ ਇੱਕ ਇੱਕ ਵਾਰੀ ਪੂਰੀ ਤਰ੍ਹਾਂ ਕਰ ਚੁੱਕੇ ਹਾਂ। ਉਸ ਦੇ ਨਾਲ ਹੀ ਅੱਜ ਆਉਣ ਵਾਲਾ ਮੌਸਮ ਚੇਂਜ ਹੋਣ ਦੇ ਨਾਲ ਆਪਾਂ ਅੱਜ 1-2-3 ਵਾਰਡ ਉਹਦੇ ਵਿੱਚ ਡੇਂਗੂ ਮੱਛਰ ਦੀਆਂ ਸਪਰੇਆਂ ਉਹ ਵਾਰਡ ਵਾਈਜ ਗਲੀਆਂ ਦੇ ਵਿੱਚ ਮੈਂ ਖੁਦ ਆਪ ਜਾ ਕੇ ਕਰਵਾਈਆਂ ਵਾਂ। ਸਵੇਰੇ 6 ਵਜੇ ਤੋਂ ਲੱਗੀਆਂ ਸਨ, 3 ਵਾਰਡਾਂ ਸਾਡੀਆਂ ਅੱਜ ਕੰਪਲੀਟ ਹੋ ਗਈਆਂ ਵਾਂ। ਕੱਲ੍ਹ ਵਾਰੀ ਆ 4-5-6 ਦੀ ਅਤੇ 7 ਉਹ ਆਪਾਂ ਕਰਾਂਗੇ, ਅਤੇ ਜਿੱਥੇ ਵੀ ਸਾਨੂੰ ਸਮੱਸਿਆ ਆਉਂਦੀ ਹੈ ਮੈਂ ਲੋਕਾਂ ਤੋਂ ਸਹਿਯੋਗ ਵੀ ਮੰਗਦਾ ਇੱਥੇ ਵੀ ਤੁਸੀਂ ਮੈਨੂੰ ਸੁਝਾਅ ਦਿਓ ਅਤੇ ਦੱਸੋ ਜੋ ਮੁਸ਼ਕਲਾਂ ਨੇ ਆਪਾਂ ਇਹਨਾਂ ਨੂੰ ਬਹੁਤ ਜਲਦੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪ ਜੀ ਦੇ ਉੱਤੇ ਦੋਸ਼ ਵੀ ਲੱਗ ਰਹੇ ਆ
कि भाई इन्हां ने नगर कौंसल दे विच कुछ इहो जे मकान इहो जे घर सीगे जिन्हां नूं इन्हां ने कहा सीगा कि असीं तुहाडियां छत्तां पवा के देंगे उन्हां दे वास्ते कुछ नगर कौंसल जिहड़ी उह कर रही आ उन्हां नूं कुछ ग्रांटां जिहड़ियां पाउण वास्ते तुसीं की उपराले कर रहे। धर्मपुरा साहब इत्थे ना इह कुछ घर बाबा बुढ़ा साहिब दी इतिहासक कस्बा वा उन्हां दी सारी जमीन आ उन्हां दी जिहड़ी जमीन आ उहदे विच कोई 25-30 साल तो 40-40 साल तो उन्होंने अपने घर बना के बैठे हुए आ असी पैसे देने तैयार स लेकिन सानू अकाली दल श्रोमणी कमेटी वालों एक लैटर लिखी आ भी जिन्हों का साड़ी जगह के उत्ते कब्जा वा जो उन्होंने घर बनाए हुए आ पुराने उन्होंने तुम पैसे नहीं पा सकते तो इतने साढ़े हाथ बन्ने हुए आप नहीं पा सकते। कि वह जी लैटर लिखी है तेरे को मौजूद हैगी जी? बिल्कुल जी बिल्कुल। मेरे ਕਿਹੜੀ ਡੇਟ ਦੀ ਜਾਰੀ ਕੀਤੀ ਆ ਕਿਸੇ ਨੰਬਰ ਕੋਈ ਨੰਬਰ ਉਹਨਾਂ ਨੇ ਕਹਿਦਾ ਆਪਣਾ ਲੈਟਰ ਪੈਡ ਤੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਲੈਟਰ ਪੈਡ ਦੇ ਉੱਤੇ ਨਿਕਲੀ ਹੋਈ ਆ ਕਾਰਜਕਾਰ ਅਫਸਰ ਨੂੰ ਇਹ ਤਨਾ ਤੇ ਮੈਂ ਤੁਹਾਨੂੰ ਇਹਦੀ ਕਾਪੀ ਜਸਟ ਜੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਕਾਪੀ ਵੀ ਜਿਹੜੀ ਆ ਉਹ ਵਿਖਾਈ ਜਾਵੇ ਲਾਗੂ ਕਰਕੇ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਰੀ ਕੀਤੀ ਆ ਕਿ ਜਿਹੜੇ ਉਹਨਾਂ ਦੇ ਹਦੂਦ ਦੇ ਵਿੱਚ ਮਕਾਨ ਆਉਂਦੇ ਆ ਉਹ ਉਹਨਾਂ ਨੂੰ ਗ੍ਰਾਂਟਾਂ ਜਿਹੜੀਆਂ ਨਾ ਪਾਈਆਂ ਜਾਣ। ਸੋ ਪ੍ਰਧਾਨ ਜੀ ਇੱਥੇ ਤਾਂ ਇਹ ਗੱਲ ਹੋ ਗਈ ਪਰ ਜਿਨ੍ਹਾਂ ਦੇ ਇਸ ਹਦੂਦ ਦੇ ਵਿੱਚ ਮਕਾਨ ਨਹੀਂ ਆ ਰਹੇ ਉਹ ਉਹਨਾਂ ਤੋਂ ਉਹਨਾਂ ਨੂੰ ਅਸੀਂ ਪਾ ਰਹੇ ਹਾਂ। ਸਾਡੇ ਕੋਲ ਮੈਂ 100 ਦੇ ਕਰੀਬ ਪ੍ਰਸ਼ਾਸਕ ਦੇ ਟਾਈਮ ਦੇ ਉੱਤੇ 40-50 ਨੂੰ ਪੈ ਚੁੱਕੇ ਆ ਅਤੇ 50 ਜਾਣਿਆਂ ਨੂੰ ਅੱਜ ਅਸੀਂ ਬੈਂਕ ਭੇਜੀਆਂ ਗਈਆਂ ਵਾਂ ਲੈਟਰਾਂ ਕੱਢ ਕੇ ਅਤੇ ਬਹੁਤ ਜਲਦੀ ਜਿੰਨੀ ਸਾਡੇ ਕੋਲ ਪੇਮੈਂਟ ਪਈ ਆ ਇਸ ਮੰਥ ਦੇ ਵਿੱਚ ਖਤਮ ਕਰਕੇ ਆਪਾਂ ਨਵੀਂ ਡਿਮਾਂਡ ਭੇਜ ਰਹੇ ਹਾਂ ਸਰਕਾਰ ਨੂੰ ਵੀ ਸਾਨੂੰ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਜਲਦ ਸੀਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੀ ਆ ਇਹਨਾਂ ਨੂੰ ਚਿੱਠੀ ਲਿਖੀ ਗਈ ਆ ਕਿ ਭਾਈ ਜਿਹੜੇ ਉਹਨਾਂ ਦੇ ਹਦੂਦ ਦੇ ਅੰਦਰ ਮਕਾਨ ਬਣੇ ਆ ਉਹਨਾਂ ਨੂੰ ਨਗਰ ਪਾਲਿਕਾ ਜਿਹੜੀ ਆ ਮਕਾਨ ਬਣਾਉਣ ਲਈ ਪੈਸੇ ਜਿਹੜੇ ਜਾਰੀ ਨਾ ਕਰੇ ਜੀ। ਜਿਸ ਤਰ੍ਹਾਂ ਹੁਣ ਅੱਗੇ ਸੀਜ਼ਨ ਜਿਹੜਾ ਆ ਉਹ ਝੋਨੇ ਦਾ ਸੀਜ਼ਨ ਆਉਣ ਵਾਲਾ ਆ ਬਾਰਿਸ਼ ਦੇ ਸੀਜ਼ਨ ਹੋਣ ਵਾਲੇ ਆ ਸੋ ਪੰਜਾਬ ਦੇ ਤੁਹਾਡੇ ਆਪ ਜੀ ਦੇ ਨਗਰ ਦੇ ਪਾਣੀ ਦੀ ਸਮੱਸਿਆ ਜਿਹੜੀ ਆ ਬੜੀ ਬਣਦੀ ਆ ਜਿਹਦੇ ਵਿੱਚ ਇੱਕ ਛੱਪੜ ਦੀ ਸਮੱਸਿਆ ਬਣ ਜਾਂਦੀ ਆ ਫਿਰ ਇੱਕ ਡਰੇਨ ਦੀ ਸਮੱਸਿਆ ਬੜੀ ਆ ਕਿ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਨਹੀਂ ਹੁੰਦੀ ਉਹਨੂੰ ਲੈ ਕੇ ਤੁਸੀਂ ਕੀ ਛੱਪੜ ਦੀ ਸਮੱਸਿਆ ਹੈਗੀ ਆ ਇਹਦਾ ਮੈਂ ਐਸਟੀਮੇਟ ਬਣਵਾ ਰਿਹਾ ਵਾਂ ਅਤੇ ਰਮਦਾਸ ਸਿਟੀ ਤੋਂ ਸਟਾਰਟ ਹੋ ਕੇ ਬਾਹਰ ਡਰੇਨ ਤੱਕ ਇਹਦੀ ਇੱਕ ਵਾਰੀ ਮੈਂ ਦੱਸ ਦੇਣਾ ਚਾਹੁੰਦਾ ਇੱਥੇ ਤਾਲਮਪੁਰਾ ਸਾਹਿਬ ਜਦੋਂ ਮੈਂ 2019 ਦੇ ਵਿੱਚ ਇੱਥੇ ਆਉਂਦਾ ਵਾਂ ਸ਼ਹਿਰ ਦੇ ਵਿੱਚ ਆਪਣਾ ਇਲੈਕਸ਼ਨ ਲੜਨ ਲਈ ਲਾ ਲਓ ਜਾਂ ਅਤੇ ਮੈਂ ਵੇਖਿਆ ਇੱਥੇ ਵੀ ਬੜਾ ਪ੍ਰੋਬਲਮ ਸੀ ਪਾਣੀ ਦੀ ਵੀ ਜਿਹੜਾ ਸਾਡਾ ਖਾਲਾ ਵਾ ਮੇਨ ਨਿਕਾਸ ਉਹ ਬੰਦ ਬਲੋਕ ਹੋਇਆ ਪਿਆ ਸੀ ਮੈਂ ਆਪਣੇ ਕੋਲੋਂ ਲਾ ਕੇ ਮਸ਼ੀਨ ਉਹਨੂੰ 6-7 ਦਿਨ ਆਪਾਂ ਮਸ਼ੀਨ ਲਾ ਕੇ ਕੋਈ ਪੇਮੈਂਟ ਕਿਸੇ ਤੋਂ ਨਹੀਂ ਲਈ ਉਹਦੀ ਮੈਂ ਆਪਣੇ ਲੈਵਲ 'ਤੇ ਸਫਾਈ ਕਰਾ ਚੁੱਕਾ ਇੱਕ ਵਾਰੀ ਅਤੇ ਹੁਣ ਮੈਂ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਈ ਆ ਅਤੇ ਉਹਨਾਂ ਨੇ ਕੁਰਸੀ 'ਤੇ ਬਾਲਿਆ ਵਾ ਸਭ ਤੋਂ ਪਹਿਲਾਂ ਮੈਂ ਇਹਦੀ ਸਫਾਈ ਆ ਝੋਨਾ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਮੇਰੀ ਖਵਾਹਿਸ਼ ਆ ਵੀ ਇਹ ਨਾਲਾ ਬਿਲਕੁਲ ਸਾਫ਼ ਸੁਥਰਾ ਅਤੇ ਪਾਣੀ ਦਾ ਜਿਹੜੀ ਕੋਈ ਮੁਸ਼ਕਲ ਨਾ ਆਵੇ। ਇਹ ਸਨ ਜੀ ਸਾਡੇ ਨਾਲ ਨਗਰ ਕੌਂਸਲ ਰਮਦਾਸ ਦੇ ਪ੍ਰਧਾਨ ਗੁਰਪਾਲ ਸਿੰਘ ਜੀ ਸਿੰਧੀ ਜਿਨ੍ਹਾਂ ਨੇ ਸਮੱਸਿਆਵਾਂ ਜਿਹੜੀਆਂ ਦੀ ਅਸੀਂ ਗੱਲ ਕੀਤੀ ਆ ਜੋ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ ਦਾ ਜਿਹੜਾ ਵਿਸ਼ਵਾਸ ਦਵਾਇਆ ਅਤੇ ਨਾਲ ਦੀ ਨਾਲ ਇਹ ਵੀ ਗੱਲ ਕੀਤੀ ਹੈ ਕਿ ਜਿਹੜੇ ਇਹਨਾਂ ਦੇ ਉੱਤੇ ਕੁਝ ਇਹਨਾਂ ਦੇ ਵਿਰੋਧੀਆਂ ਵੱਲੋਂ ਇਲਜ਼ਾਮ ਲਾਏ ਗਏ ਨੇ ਉਹ ਸਰਾਸਰ ਝੂਠੇ ਨੇ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਸਿੰਧੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਵਾਹਿਗੁਰੂ।